ਹੋ ਜਾਓ ਉਹ ਯਾਰ ਸਹੀ ਕਰਨ ਗਿਆ ਆ 10 ਮਿੰਟ ਹੋਰ ਮੈਂ ਪੱਠਿਆਂ ਲਾਂਗਾ ਪਾਣੀ ਲਿਆ ਕੇ ਲਾਓ ਤੁਸੀਂ ਧਿਆਨ ਕੇ ਪਾਣੀ ਬਸ ਆ ਵੈਸੇ ਹੁਣ ਮੁੱਕ ਜਾਣਾ 5 ਮਿੰਟਾਂ 'ਚ ਇਹ ਆ 20 ਨੁੱਕਰਾਂ 'ਚ ਹੀ ਲਾਉਣੇ ਨੇ ਨੁੱਕਰਾਂ ਬਣਾਉਣੀਆਂ ਨੇ ਤੁਸੀਂ 10-20 ਮਿੰਟ ਅੱਧਾ ਘੰਟਾ ਸਿੱਟੋ ਸਾਰਾ ਹੀ ਹੋ ਜਾਣਾ ਪਾਣੀ ਮੈਂ ਲੈ ਆਉਂਗਾ ਆ ਵੇ ਐ ਭੈਣ ਜੱਟ ਨੂੰ ਕੋਈ ਤਜਰਬਾ ਆਇਆ ਹੀ ਆ ਮੈਂ ਉੱਧਰ ਪੈਕ ਕਰਦਾ